तो घाट बाद पुछ रहे भाई ट्रैक्टर चलाया थोने भी थोनू की कमी लगी ते की वधिया लग्या वो सारी चीजा तो पुछ रहे भाने नाल साडा ट्रैक्टर है और भी पए होने किथे पए होने ए गिन्नी जी बनाई सी फोटो मैं देखी होई है ये वीडियो सारी इनां दी ए इहदा सिलेंसर टुट जांदा है इहदा सिलेंसर धीमा करना पैंदा क्या चीज बनाई है ओए बनाउन वाले ने क्या चीज बनाई है सामने हरदीप सिंह कपूर ने तो अपना सबसक्राइबर है भरा तो मिलना आया थी भाई पुछने भाई तो गल्ला बात कैसे लगे फूड चला के अंदर ही लाऊ वेली तो पहला खेत बग गए खेत वाली वर्कशॉप के ला दो अंदर ही ला दो खेत वाली वर्कशॉप के गेड़ा मार के आएंगे उत्थे ट्रैक्टर जेडे तैयार हो रहे हैं गए कोई चलाने योग नहीं सी लिबड़े पे से एक ना तो एक कोई चलाने योग नहीं सी मैं भाई तो अपने घर खड़ा जेड़ा वह चला के देख ला तू गेड़ा लाया बाकी भाई तो हूँ घाट बाद पुछ रहा भाई भी फोर्ड चला है फोर्ड 3600 है भाई को ये तो घाट बाद पुछ रहे भाई ट्रैक्टर चलाया थोने भी थोनू की कमी लगी तो की वधिया लग्या वो सारिया चीज़ा तो पुछ रहे भाने ना साडा ट्रैक्टर काफ़ी दिनों का यह खड़ा सीगा बाने ना चल गया किवें लगे पहला तो यह दसो फिर गलत भाजी पूरा ओके गलबात फिलहाल कोई प्रॉब्लम तो नहीं मैं लगी वैसे वधिया चलिया ट्रैक्टर ट्रैक्टर जिदा ना नवे वाली फीलिंग ही आई यार भाजी चला के पूरी नहीं जिम्मे मैं वीडियो च हवा मारता रहना ऐसी आ करता ऐसी वो करता वो चीज हैगी ना पूरी पूरी हैगी गल बात पूरी है भाई ट्रैक्टर ते कोई वैसे ऐना करो भी मैं वीडियो बना रहे हैं या मेरे को आए हुए हैं जे कोई कमी भी हैगी वो भी दस दे नहीं फिलहाल जे आपा इहदे विच होर की कर सकदे सीगे तुहानू की लग्गिया आईडी ही हुंदा मेरे हिसाब ना तां तकरीबन जिहड़ियां चीजां करन वालियां तुसीं सारियां करतीयां हां मेरे हिसाब ना इत्थों उपर हुण कोई बचिया नहीं फिलहाल जे तां आपां खेतीबाड़ी लई चलाउणा ना आ बहुत वधिया चीज है बेस्ट चीज है ठीक है ना ओदा तो चलो बाकी होर चीजा तो लोग जिन्होंने शौक वास्ते तो बहुत कुछ करते हैं शौक वास्ते चीज तुम हमने तकरीबन ट्रैक्टर च पा चुके हैं ना तकरीबन अज की टेक्नोलॉजी वाली है सारिया नवी जिहड़ियां नवे ट्रैक्टर च आ रही हैं बाकी लिफ्ट वगैरा दा काम चलो सोहना होया तुहाडा पावर स्टीयरिंग आ फीलिंग आउंदी जिद्दां गड्डी वाली फीलिंग नहीं गी दूजे ट्रैक्टर ते भाजी थोड़ी बाहां मैनूं थोड़ा जिहा बहुत ज्यादा सौखा तां लग्गिया क्योंकि मेरे तो बिना पावर तो बिना पावर तो वह थोड़ा जिहा हार्डली मुड़दा आ इह जिद्दर मर्जी आ ਜਿੱਦਾਂ ਕਾਰ ਘੁੰਮ ਰਹੀ ਹੈ ਵੈਸੇ ਚੀਜ਼ਾਂ ਬਾਕੀ ਭਾਜੀ ਕੁੱਲ ਮਿਲਾ ਕੇ ਆ ਗਏ ਚੌੜਾਂ ਦੇ ਟਾਇਰ ਨੇਗੇ ਡੂਅਲ ਕਲੱਚ ਹੈ ਪਾਵਰ ਸਟੀਅਰਿੰਗ ਹੈ ਐਡਵਾਂਸ ਡੀ ਏ ਇੰਜਨ ਹੈ ਬਾਕੀ ਜਿਹੜੀ ਚੀਜ਼ ਕੀਤੀ ਹੈ ਖੇਤੀ ਲਈ ਯੂਜ਼ ਕਰਨਾ ਬੰਦੇ ਨੇ ਮਨਪ੍ਰੀਤ ਐਲੀ ਨੇ ਉਸ ਹਿਸਾਬ ਨਾਲ ਤਿਆਰ ਕੀਤਾ ਬਾਈ ਵੀ ਬੰਦਾ ਖੇਤੀ 'ਚ ਯੂਜ਼ ਕਰ ਸਕੇ ਬਾਕੀ ਇਹਨਾਂ ਨੂੰ ਮੈਨੂੰ ਐਂ ਸੀਗਾ ਵੀ ਬਾਈ ਉਹ ਚਲਾਊਗਾ ਹੈ ਨਾ ਇਹਨੂੰ ਘਾਟ ਬਾਅਦ ਦਾ ਪਤਾ ਲੱਗ ਜੂਗਾ ਕੋਈ ਸਾਨੂੰ ਕਈ ਵਾਰ ਰਹਿ ਜਾਂਦੀ ਹੈ ਕੋਈ ਚੀਜ਼ ਹੈ ਨਾ ਦੇਖਣ ਨੂੰ ਅਤੇ ਬਾਈ ਇਹਦੇ ਉੱਤੇ ਜੇ ਤੁਸੀਂ ਕਹੀ ਹੁਣ ਮੋਡੀਫਾਈ ਮੈਨੂੰ ਪਤਾ ਕੀ ਕਹਿੰਦੇ ਨੇ ਲੋਕ ਬਾਈ ਇਹ ਇਹੋ ਜਿਹਾ ਲੈਣਾ ਸਿੰਪਲ ਮੋਡੀਫਾਈ ਨਹੀਂ ਲੈਣਾ ਹੁਣ ਮੈਨੂੰ ਮੋਡੀਫਾਈ ਦੀ ਉਹ ਵੀ ਉਹੀ ਨਹੀਂ ਸਮਝ ਆ ਰਹੀ ਉਦਾਹਰਨ ਵੀ ਕੀ ਕਹਿ ਰਹੇ ਮੋਡੀਫਾਈ ਕੀ ਹੁੰਦਾ ਇਹ ਤਾਂ ਦੱਸਣ ਮੈਨੂੰ ਵੀ ਇਸ ਤੋਂ ਮੋਡੀਫਾਈ ਹੋਰ ਕੀ ਹੋਊਗਾ ਇਹਦੇ ਵਿੱਚ ਮੇਰੇ ਹਿਸਾਬ ਨਾਲ ਕਿ ਸਾਰੀਆਂ ਚੀਜ਼ਾਂ ਮੋਡੀਫਾਈ ਆ ਵਾ ਹਾਂ ਬਾਕੀ ਮੋਡੀਫਾਈਫਿਕੇਸ਼ਨ ਰਹਿ ਗਈ ਕਿ ਮੋਰਲੇ ਲੋਕੀ ਵੀ ਮੁੰਡੇ ਟਾਇਰ ਚੌੜੇ ਪਾ ਲੈਂਦੇ ਆ ਇਹ ਵੀ ਚੌੜਾ ਹੀ ਚੱਲਦਾ ਮੋਡੀਫਿਕੇਸ਼ਨ ਕੀ ਆ ਗਿਆ ਦੂਜੇ 2 ਫੁੱਟੇ ਪਾ ਲਏ ਜਾਂ ਦੂਜੇ ਪਾ ਲਏ ਨਾ ਹਾਕੀ ਗੁੱਡੀ ਟਾਇਰ
ਉਹ ਜਿਹੜਾ ਚਲੋ ਕਹਿ ਲੈਂਦੇ ਕਿਉਂ ਤਾਂ ਆਪਾਂ ਬਾਕੀ ਸਾਰਾ ਮੋਡੀਫਾਈ ਜੇ ਜੇ 20 ਰੁਪਏ 50 ਰੁਪਏ ਦੀਆਂ ਜਿਹੜੀਆਂ ਉਹ ਲਾਈਟਾਂ ਜਾਂ ਚਮਕਣੀ ਜਾਂ ਆਉਂਦੀਆਂ ਨੇ ਜਾਂ 200 500 1000 ਚੱਲ 5000 ਮੰਨ ਲਓ ਵੀ ਜੇ ਉਹਨੂੰ ਮੋਡੀਫਿਕੇਸ਼ਨ ਕਹਿੰਦੇ ਆਗੇ ਫਿਰ ਤਾਂ ਆਪਾਂ ਘਰੇ ਬੈਠੇ ਲਾਈਟਾਂ ਲਾ ਲਈਏ ਜਿਹੜਾ ਕੰਮ ਇਹਦੇ ਅੰਦਰ ਹੋਇਆ ਉਹ ਮੋਡੀਫਿਕੇਸ਼ਨ ਹੁੰਦੀ ਹੈ ਇਹਦੇ ਜਿਹੜੀ ਚੀਜ਼ ਇਹਨੇ ਖੇਤ ਚ ਕਰਨੀ ਇਹਨੇ ਕਰਨੀ ਆ ਹੁਣ ਜਿੱਦਾਂ ਦਾ ਇਹਦਾ ਕੰਮ ਹੋਇਆ ਨਾ ਵੀ ਹਾਂ ਬੋਲਦਾ ਆ ਮੋਰੇ ਉਹੀ ਚੀਜ਼ ਆ ਬਈ ਤੇ ਕਰਵਾਉਣ ਨੂੰ ਬਈ ਆਪਾਂ ਸਾਰੇ ਹਰੇਕ ਤਰੀਕੇ ਦਾ ਟਰੈਕਟਰ ਤਿਆਰ ਕੀਤਾ ਜੇ ਹੁਣ ਇਹਨੂੰ ਅਗਲਾ ਕਹੇ ਵੀ ਅਸੀਂ ਸਿਰਫ ਖੇਤ 'ਚ ਨਹੀਂ ਵਾੜਨਾ ਜੇ ਇਹੀ ਟਰੈਕਟਰ ਨਾ ਖੇਤ 'ਚ ਵਾੜਨ ਵਾਸਤੇ ਨਾ ਹੁੰਦਾ ਵੀ ਅਸੀਂ ਖੇਤ 'ਚ ਨਹੀਂ ਵਾੜਨਾ ਬਈ ਸਾਨੂੰ ਪੂਰੀ ਬੰਬ ਚੀਜ਼ ਬਣਾ ਕੇ ਦਿਓ ਤਾਂ ਇਹਨੂੰ ਆਪਾਂ ਕੀ ਕਰਦੇ ਇਹਦੇ ਮਿਊਜ਼ਿਕ ਸਿਸਟਮ ਲਾ ਕੇ ਡਾਊਨ ਸੀਲਿੰਗ ਕਰ ਦਿੰਦੇ ਅਤੇ ਮੂਹਰੇ ਬੰਪਰ ਆਪਾਂ ਸਟੀਲ ਵਾਲਾ ਲਾ ਦਿੰਦੇ ਇਹਦੇ ਮੂਹਰਲੇ ਕਰੋਮ ਪਿੱਛੇ ਵਾਲੇ ਕਰੋਮ ਦੇ ਰਿਮ ਪਾ ਦਿੰਦੇ ਅਤੇ ਇਹੀ ਬਈ ਉਸ ਹਿਸਾਬ ਦਾ ਹੋਜੂ ਪਰ ਬੰਦੇ ਨੇ ਯੂਜ਼ ਕਰਨਾ ਯੂਜ਼ ਖੇਤੀ ਦੀ ਯੂਜ਼ ਕਰਨਾ ਤਾਂ ਬੈਟਰ ਆ ਵੈਸੇ ਮੋਡੀਫਿਕੇਸ਼ਨ ਆ ਜਿੱਥੇ ਮਰਜ਼ੀ ਹੁਣ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਜਿੱਦਾਂ ਜੋ ਮਰਜ਼ੀ ਜਾਣ ਦਾ ਯਾਤਰਾ ਯੂਤਰਾ ਤੇ ਸਾਰੀ ਤਕਰੀਬਨ ਹੋਇਆ ਪਿਆ ਬੰਪਰ ਦੂਜਾ ਲੱਗ ਜਾਵੇ ਤਾਂ ਬਸ ਠੀਕ ਆ ਲਾਈਟਾਂ ਮਾੜੀਆਂ ਲੱਗੇ ਮਿਊਜ਼ਿਕ ਸਿਸਟਮ ਲੱਗ ਗਿਆ ਤਾਂ ਪੂਰਾ ਮੋਡੀਫਾਈ 50,000 ਹੋਰ ਮੰਨ ਲਓ ਉੱਤੇ 50,000 ਹੋਰ ਮੰਨ ਲਓ ਉੱਤੇ ਵੱਧ ਤੋਂ ਵੱਧ ਪਰ ਇਹ ਉਹਦੇ ਵਾਸਤੇ ਬਈ ਜਿਹਨੇ ਖੇਤੀ ਕਰਨੀ ਹੈਗੀ ਉਹਦੇ ਲਈ ਬੈਸਟ ਚੀਜ਼ਾਂ ਨੇ ਕਿਉਂਕਿ ਜੇ ਡਾਊਨ ਸੀਲਿੰਗ ਮੰਨ ਲਓ ਵੀ ਉਹਦੀ ਲਾਈਫ ਹੀ ਮੈਨੂੰ ਮੇਰੇ ਹਿਸਾਬ ਨਾਲ ਸਾਲ ਦੋ ਸਾਲ ਹੋਊਗੀ ਕਿਉਂਕਿ ਪਲਾਈ ਲੱਗੀ ਹੁੰਦੀ ਹੈ ਨਾ ਖੜਕਣ ਲੱਗ ਜੂ ਕੁਝ ਅਤੇ ਉਸ ਤੋਂ ਬਾਅਦ ਬਈ ਜਿਹੜੀਆਂ ਲਾਈਟਾਂ ਨੇਗੀਆਂ ਉਹਦੀ ਵੀ ਜਿਹੜੀ ਉਹ ਐਕਸਟਰਾ ਲਾਈਟਾਂ ਲਾਉਂਦੇ ਹੈਗੇ ਉਹਦੀ ਵੀ ਲਾਈਫ ਇੰਨੀ ਕੀ ਹੁੰਦੀ ਹੈ ਇਸ ਕਰਕੇ ਅਸੀਂ ਐਕਸਟਰਾ ਲਾਈਟਾਂ ਬਹੁਤ ਘਟਾਇਆ ਹੋਇਆ ਜਿਹਦੇ ਖੇਤੀ ਕਰਨੇ ਉਹਦੇ ਘਟਾਇਆ ਹੋਇਆ ਜਿਹਨੇ ਬਈ ਯੂਜ਼ ਕਰਨਾ ਹੈਗਾ ਉਹ ਸਾਡੇ ਜਿਵੇਂ ਮਰਜ਼ੀ ਹੈ ਨਾ ਜਿਹਨੇ ਟੋਰ ਨੂੰ ਰੱਖਣਾ ਜਿੰਨੀ ਮਰਜ਼ੀ ਮੋਡੀਫਿਕੇਸ਼ਨ ਤੁਸੀਂ ਜੋ ਮਰਜ਼ੀ ਕਹਿ ਦਿਓ ਅਸੀਂ ਸਭ ਕੁਝ ਕਰ ਦਾਂਗੇ ਸਾਰੇ ਟਰੈਕਟਰ ਨੂੰ ਸਟੀਲ ਦਾ ਕਰੋਮ ਕਰ ਦਾਂਗੇ ਬਈ ਸਾਰੇ ਟਰੈਕਟਰ ਦੀ ਸ਼ੋ ਕਰੋਮ ਕਰ ਦਾਂਗੇ ਜੋ ਮਰਜ਼ੀ ਕਰਵਾ ਲਓ ਸਾਡੇ ਤੋਂ ਨਾ ਜੇ ਕਰੋਮ ਜੇ ਉਹੀ ਚੀਜ਼ 'ਤੇ ਪੈਣਾ ਆਹ ਸ਼ੋ ਵੀ ਅਸੀਂ ਕਰੋਮ ਕਰਵਾ ਦਾਂਗੇ ਸਭ ਕੁਝ ਕਰ ਸਕਦੇ ਹਾਂ ਬਈ ਮੱਡ ਗਾਰਡ ਵੀ ਕਰੋਮ ਕਰਵਾ ਦਾਂਗੇ ਤੁਹਾਡੇ ਕਿਸੇ ਨੂੰ ਜੇ ਕਰੋਮ ਹੀ ਪਸੰਦ ਹੈਗਾ ਪੂਰੇ ਜਿਵੇਂ ਹੁਣ ਤੁਸੀਂ ਇੱਕਦਮ ਚੱਲ ਲਓ ਆਪਾਂ ਵਰਕਸ਼ਾਪ ਦਾ ਮੈਂ ਗੇਟ ਖੋਲ ਲਿਆ ਤੁਸੀਂ ਆਏ ਹੋ ਹਨਾ ਤੇ ਇਹ ਵਰਕਸ਼ਾਪ ਦੇ ਵਿੱਚ ਜਿਵੇਂ ਵੀਡੀਓ 'ਚ ਦੇਖਦੇ ਹੋਗੇ ਉਧਰਲੇ ਪਾਸੇ ਵੀ ਦਿਖਾ ਦਿਓ ਕੀ ਕੁਛ ਹੋ ਰਿਹਾ ਤੁਸੀਂ ਆਪ ਜਿਵੇਂ ਮੈਂ ਵੀਡੀਓ ਬਣਾਉਣਾ ਨੌਵੇਂ ਬਣਵਾ ਦਿਓ ਉਧਰਲਾ ਪਾਸਾ ਵੀ ਦਿਖਾ ਦਿਓ ਵੀ ਉੱਧਰ ਕੀ ਕੁਛ ਹੋ ਰਿਹਾ ਤੁਹਾਨੂੰ ਕੀ ਦੇਖਣ ਨੂੰ ਮਿਲਿਆ ਸਾਹਮਣੇ ਖੁੱਲੇ ਹੋਏ ਨੇ ਕੰਮ ਹੋ ਰਿਹਾ ਇਹਨਾਂ ਦਾ ਇਹਦੇ ਵਿੱਚ ਤੁਹਾਨੂੰ ਕੁਛ ਐਂ ਤਾਂ ਨਹੀਂ ਲੱਗਿਆ ਵਿੱਚ ਜੁਗਾੜ ਲਾ ਰਹੇ ਕੋਈ ਨਹੀਂ ਭਾਜੀ ਕੋਈ ਜੁਗਾੜ ਨਹੀਂ ਸਿਰਫ ਜੈਨੂਅਨ ਚੀਜ਼ਾਂ ਔਰ ਜਿਹੜੇ ਪਾਰਟ ਚੇਂਜ ਹੋਣ ਵਾਲੇ ਸਾਰੇ ਨਵੇਂ ਤੁਸੀਂ ਪਾਏ ਆ ਜਿੱਦਾਂ ਕਿ ਕੋਈ ਪੁਰਾਣਾ ਮੈਨੂੰ ਨਹੀਂ ਫਿਲਹਾਲ ਲੱਗਿਆ ਕਿ ਸਾਰਾ ਤਕਰੀਬਨ ਸਹੀ ਪਾਇਆ ਤੁਸੀਂ ਮਾਲ ਜਿੰਨਾ ਵੀ ਹੈ ਨਾ ਪੇਂਟ ਕਰਵਾ ਲਿਆ ਬਾਅਦ ਚ ਫੇਰ ਕਹਾਂਗੇ ਆਹ ਪ੍ਰੋਬਲਮ ਆ ਗਈ ਫੇਰ ਖਲਾ ਕੇ ਆਪਾਂ ਕਰਾਉਂਦੇ ਫਿਰੀਏ ਉਹ ਮਜ਼ਾ ਨੀ ਭਾਜੀ ਫਿਰ ਬਾਅਦ ਚ ਜਦੋਂ ਪੇਂਟ ਖਰਾਬ ਹੁੰਦਾ ਜਦੋਂ ਖੋਲਦੇ ਬਾਅਦ ਚ ਕਿਉਂਕਿ ਨਾਲ ਲੱਗਦੇ ਜਿਹੜੀਆਂ ਚੀਜ਼ਾਂ ਉਦੋਂ ਆਪਣੀਆਂ ਹੋ ਜਾਣੀਆਂ ਨਾ ਬਹੁਤ ਸਾਰੀਆਂ ਮੈਨੂੰ ਕਾਲਾਂ ਆਉਂਦੀਆਂ ਨੇ ਜਿਹਦੇ ਵਿੱਚ ਭਰਾ ਕਹਿੰਦੇ ਨੇ ਵੀ ਸਾਡਾ ਇੰਜਨ ਸਹੀ ਹੈ ਸਾਡਾ ਗੇਅਰ ਸਹੀ ਹੈ ਵੀ ਸਾਨੂੰ ਕੱਲਾ ਤੁਸੀਂ ਉਹਦੇ 'ਤੇ ਮੋਡੀਫਿਕੇਸ਼ਨ ਕਰ ਦਿਓ ਉਹਦੇ 14 ਦੇ ਟਾਇਰ ਪਾ ਦਿਓ ਠੀਕ ਹੈ ਜੇ ਆਪਾਂ ਓਰੀਜਨਲ ਮੰਨ ਲਓ ਵੀ ਓਰੀਜਨਲ ਕਲੱਚ ਹੈ ਉਹਦੇ ਟਾਇਰ ਵੱਡੇ ਪਾ ਦਾਂਗੇ ਉਹਦੇ ਉਸੇ ਗੇਅਰ 'ਚ ਸਿੰਗਲ ਕਲੱਚ 'ਚ ਹੈ ਨਾ ਤਾਂ ਹੁਣ ਜਿਹੜਾ ਜਿਹੜਾ ਪਰਫੋਰਮ ਇਹਨਾਂ ਨੇ ਕਰਨਾ ਬਾਈ ਉਹਦੇ ਮੁਕਾਬਲੇ ਨਹੀਂ ਕਰਨਾ ਉਸ ਚੀਜ਼ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਜਿੱਦਾਂ ਹੁਣ ਆਪਾਂ ਆ ਲੈਂਦੇ ਆ ਮੁੰਡੇ ਪ੍ਰੋਬਲਮ ਆਉਣੀ ਆਉਣੀ ਆ ਭਾਜੀ ਜਦੋਂ ਕਿਉਂਕਿ ਆਪਾਂ ਉਹਦੇ 'ਤੇ ਓਵਰਲੋਡ ਕੰਮ ਕਰ ਦਿੰਦੇ ਹਾਂ ਨਾ ਮੈਂ ਹਮੇਸ਼ਾ ਕਹਿੰਦਾ ਹਲਕੀਆਂ ਹੁੰਦੀਆਂ ਹਮੇਸ਼ਾ ਕਹਿੰਦਾ ਵੀ ਜੇ ਤੁਹਾਡਾ ਟਰੈਕਟਰ ਓਰੀਜਨਲ ਸਹੀ ਹੈ ਬਾਈ ਉਹਨੂੰ ਓਰੀਜਨਲ ਹੀ ਰੱਖੋ ਉਹਦੇ 13 ਦੇ ਨਵੇਂ ਟਾਇਰ ਪਵਾਓ ਟਰੈਕਟਰ ਨੂੰ ਇਕੱਲਾ ਪੇਂਟ ਕਰਾ ਲਓ ਠੀਕ ਹੈ ਤੁਹਾਡਾ ਵਧੀਆ ਚੱਲੂ ਜੇ ਤੁਸੀਂ ਕਹੋਗੇ ਵੀ ਉਹਦੇ 16 ਦੇ ਟਾਇਰ ਪਾ ਦੇ ਪਹਿਲਾਂ ਦੇ ਟਰੈਕਟਰ ਜਿਹੜਾ 13 ਦੇ ਇੰਜਨ 'ਚ ਖਿੱਚ ਰਿਹਾ ਪੁਰਾਣੇ ਇੰਜਨ ਦੀ 16 ਦੇ ਟਾਇਰ ਕਿੱਥੇ ਖਿੱਚ ਲੂਏ ਯਾਰ ਬ੍ਰੇਕਾਂ ਵੀ ਨੀ ਲੱਗਣੀਆਂ ਉਹਦਾ
क्योंकि मैं जम का मेरे हिसाब से 8-10 साल का होना जो मैं ट्रैक्टर से बैठा भाजी मैं उदो का सब तो छोटा पिंड चो होना जो मैं ट्रैक्टर चला ठीक है ना। बाकी चलो ट्रैक्टर का बाकी मुंडिया भाजी अजकल कई घट शौक आ कई शौक आ मेनू भाजी ए संगरूर आके फिर संगरूर भाजी बहुत वधिया लग्या तुहानू भाजी तां सब तो पहले कि तुहानू मिल के बहुत वधिया लग्या है ना। चलो थैंक यू वीरे तुसीं आए ते साडा ट्रैक्टर चला के देखिया बहुत बहुत धन्यवाद। चला गया मिलके इधर गगन सिद्धू जी अज ऐतवार के दिन 6 बजे उठ गए सवेरे चले गए हाया भूसा कढ़ेगा इन करते गर्म देखो कि पापा छड़ रहेगा इन करते गर्म ते राइड ते चलदे क्या चीज बनाई है बनाने वाले ने क्या चीज बनाई है ते हाँ जी मेरे हूँ मैं ते विक्की तुहानू पता ही असीं रोज़ आउने हैगे ना पट्टियां करन एक दिन छड्ड के एक मुंडे दे जिहदे जख्म सी लत्त दे उत्ते ते पहला गिड़े पए हुए सी उस तों बाद हुण तां जख्म हिसाब च आ गया बई मैं एक दिन छड्ड के डेली वांगू ही आ रहे हां असीं उरे ते उत्थे चले सीगे धुंद बहुत ज़्यादा हैगी कुछ दिख नहीं रहा रोड के उत्ते धुंद बहुत ज़्यादा हुई पी है आराम नाल पहुँचते हैं पहला फिर जाके उहदे पट्टियां करदे हां पहुंच गया भाई ये जख्म जे खासे खराब सी तरुण हो गया ना माता की करी जाना ये चलो ठीक ठीक ही चाहिए दवाई पाली सी माता जी देखो भी पहला आपदा एडा गड्डी च तेल फूक के आने आपदा टाइम खड़ के रातां नूं इन्नी दूर फिर रहे हैं ठीक है इन्नी दूर रजाइयां च पए ने कि असीं रातां नूं उरे फिर रहे हैं दवाइया मुल अपनी जेब च लेके आ रहे कोई सानू केड़ा कोई सरकारी दिंदा या कोई साडी कोई ड्यूटी है हैने हुण यही जे दुबारे हुण दारू पी लूगा फिर साडा तां ओह है ना ही
फिर हुण कि तेनू ये हले भी नहीं अकल आ रही यार दस असीं इन्नी इन्नी मेहनत करी जा रहे तेरे उत्ते दिखता नहीं सड़क दिखती नहीं सड़क च कुछ नहीं दिख रहा सड़क ते कुछ नहीं दिखना हुण इस टाइम दिमाग खराब है समझा दे जे हुण भी ना कहे तू बंदा बने फिर दस होर ना ना जी मैं एडे कीड़े पै गए जखमा च होर एडे एडू माड़ा की हो सकदा है गल पता की हुण ठीक दे उस ते आ तू एवें कोई फायदा नहीं हैगा देख ठीक है हुण ठीक होण के नहीं जा रहे तू ठीक है साडा मन खराब हुंदा यार इच कोई ना ठीक है असीं इन्नी मेहनत करदे तू तू आ गया कम करिया मैं जमरा वरे बाद मैं यार पैग नहीं लाऊंगा बस जमी ना पैग नशा होर ना होर दा नशा मैं करदा नहीं हां होर ना किते गुलियां गुलियां दा मुंह मार के बैठ ना ना जी ना जमी भी नहीं ना गुलियां गुलियां दा मैं जमी खांदा जमी मैं तैनूं दसदा बाबा हरविंदर ने कल लोहड़ी ते ना इहदे यार दोस्त ने किसी ने इहनू लै गया होगा ते इहनू पैग लवाता ठीक है ते हुण उहनू कहेगा सही गल समझाई है दस दिन तुहानू गड्डी च बैठ के गल करते ठंड है ते विक्की इहदे यार दोस्त ने इहनू पिलाता दारू ਤੇ ਬਈ ਹੁਣ ਐਸੀ ਲਾਤੀ ਇਹਦੀ ਥੋੜੀ ਜਿਹੀ ਕਲਾਸ ਹੈ ਨਾ ਅਸੀਂ ਆ ਨਹੀਂ ਰਹੇ ਅਸੀਂ ਜਾਣ ਕੇ ਵੀ ਅਸੀਂ ਨਹੀਂ ਆਉਂਦੇ ਤੇਰੇ ਕੋਲ ਪਰ ਇਹਦਾ ਕੁਛ ਨਹੀਂ ਜਾਣਾ ਸੀ ਬਈ ਅਸੀਂ ਜਿਹੜੀ ਮਿਹਨਤ ਕਰ ਰਹੇ ਸਾਡੀ ਜੀਰੋ ਹੋ ਜਾਂਦੀ ਹੈ ਨਾ ਇਦੋਂ ਪਹਿਲਾਂ ਉਹ ਕਰੀ ਹੋਈ ਤੇ ਹੁਣ ਉਹੀ ਚੀਜ਼ ਇਹਨੂੰ ਸਮਝਾਈਏ ਚੱਲ ਇਹਦੀ ਮਾਤਾ ਨੇ ਵੀ ਉਹਨੂੰ ਗਾਲਾਂ ਕੱਢੀਆਂ ਤੇ ਹੁਣ ਤਾਂ ਕਹਿੰਦਾ ਬਈ ਅੱਗੇ ਤੋਂ ਨਹੀਂ ਦਾਰੂ ਪੀਂਦਾ ਹੈ ਨਾ ਦਾਰੂ ਪਲਾਤੀ ਕਿਸੇ ਨੇ ਯਾਰ ਹੁਣ ਇਹਨੂੰ ਇਹੀ ਸਮਝਾਈਏ ਵੀ ਜਦੋਂ ਤੇਰੇ ਜ਼ਖਮ ਸੀ ਤੇਰੇ ਕੀੜੇ ਪਏ ਹੋਏ ਸੀ ਤੇਰੇ ਕਿਸੇ ਯਾਰ ਦੋਸਤ ਨੇ ਕੱਢੇ ਕਿਸੇ ਯਾਰ ਦੋਸਤ ਨੇ ਪੱਟੀਆਂ ਕੀਤੀਆਂ ਚੰਗੇ ਕੰਮ ਕਰਨ ਦੀ ਕੋਸ਼ਿਸ਼ ਸਾਨੂੰ ਐ ਵੀ ਇੱਕ ਵਾਰ ਠੀਕ ਹੋ ਜਾਏ ਇੱਕ ਵਾਰ ਇਹਨੂੰ ਆਪਣੇ ਪੈਰਾਂ ਤੇ ਕੰਮ ਕਰਨ ਲਾ ਦਈਏ ਦੁਬਾਰੇ ਹਨਾ ਜਿਵੇਂ ਪਹਿਲਾਂ ਇਹ ਕੰਮ ਕਰਦਾ ਸੀਗਾ ਇਹਨੂੰ ਕੰਮ ਕਰਨ ਲਾ ਦਈਏ ਉਸ ਤੋਂ ਬਾਅਦ ਅਗਲਾ ਆਪਦੀ ਇਹਦੀ ਆਪਦੀ ਹੈ ਜ਼ਿੰਦਗੀ ਜੋ ਮਰਜ਼ੀ ਕਰੇ ਹਨਾ ਇੱਕ ਵਾਰ ਆਪਾਂ ਆਪਦੀ ਸੇਵਾ ਪੂਰੀ ਕਰ ਦਈਏ ਧੁੰਦ ਬਹੁਤ ਹੈ ਭਾਈ ਸੰਗਰੂਰ ਜਾ ਕੇ ਮਿਲਦੇ ਮੇਰੇ ਵੀਡੀਓ ਦਾ ਅੰਤੂਰੀ ਕਰਦੇ ਹਾਂ ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਗਲੇ ਕੰਮ ਕਰ ਦਿਖਾਉਣੇ ਆ ਕੱਲ੍ਹ ਤੋਂ ਪੇਂਟ ਦਾ ਕੰਮ ਦੜਾ ਦੜ ਸ਼ੁਰੂ ਹੈ ਤਿੰਨ ਡਾਇਰੈਕਟਰ ਇਕੱਠੇ ਪੇਂਟ 'ਤੇ ਖੜੇ ਨੇ ਬਾਈ ਪੇਂਟ ਦਾ ਕੰਮ ਸ਼ੁਰੂ ਹੈ ਅਤੇ ਉਹੀ ਚੀਜ਼ਾਂ ਪੇਂਟ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਜਿਹੜੇ ਪੇਂਟ 'ਤੇ ਟਰੈਕਟਰ ਲੱਗਣਗੇ ਉਹਨਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਬਾਈ ਦਿਲੋਂ ਧੰਨਵਾਦ ਜਿਨ੍ਹਾਂ ਨੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ